चल ठीक है बापू, मैं बनानी है रोटी तो चल। आहो बनाना, खड़ी हो जा। तहे जी करते बुढ़े से गल दबला उसे का मजबूर आ गए से आप हैं। लेनु आडा आशकी दा पुत चढ़ेगा, ल्यां दियो पता नहीं कितो खरीद के ल्यां दे कितो ना। कुड़ी चोस्ता हां बथेरी चलाक है कुड़ी। कोई गल नहीं, मैं नहीं पता लगन दंदा, मैं उतो भी चलाक। बस ठीक है, मैं तेनू यही समझाउनी है, मड़ी चलाकी ना रही। खर्चा मैं फेर कर दा गल, फोन पे लाग गया। खर्चा यार मैं फेर कर दा गल, तेरी परजाई आ गई। चल आई वाह, परजाई का परजाई लगू तेरी मैं। अगले वीडियो च नाम जरूर बोलते होंगे, इस करके कमेंट जरूर करो। जिहड़े वीर साडे चैनल च नवे आए ने, चैनल सबसक्राइब करके बैल नूं दब दिओ। ज्यादा देरी ना करदे होए अज दोस्तों आपां वीडियो शुरू करदे आं। अट्ठ बज गए, हले तक ये उठे नहीं गे। पर बेन उठ जा, चाह चू बना लै। पै जांदे यार, सिर दर्द करी जांदा। ले सवेरे सवेरे तेरा सिर दर्द होने लग गया, रात की करती तू? तू उठ जा, चाह बना ले। चाह बना ले नाले, और यार तू अब जाके पी ला। तू बना के ले, सकदा मैं तो नहीं बनती है कि उल्या दे मन तंग ना करी। चल मन पाया मेरा आप शरीर थक रहा, नहीं तो मां पे बना लेंदा। फिर पै जा तू, बना ले फिर चुप करके पै जा। दिमाग जना खाई चल इथे। ओ बापू और फिर बोलन के बोली जांदे। उठ जा, मैं तेनु की क्या कर लिया होना, नाले रोटी रोटी भी तैयार मिल जू अज तो मेनू। हाय रब्बा, बाली टेंशन रहिंदी थी दिमाग ते, आ कम दी उतो बाहर कम करे कम, दिमाग ना खराब हो रहा थी ना, कोई नाल करा थी कम। वधिया फ्री दी नौकरानी मिल गई, मेरा की गया दो मिनटा का प्यार जता के सारी उम्र दी रामदारी। सही गल है, जे उरे टिकी रहे ना मेरा कम करी जावे सारी उम्र दी रामदारी है। मैं ता राणी बन के रहूंगी। बस बाहरला कम करो, पैसा कमाओ ते ऐश करो। ओ घरे कड़ा इन्हां दी रोटियां पकावे, मैं तो टाउन ना रहने वास्ते पैदा हुई हूँ, मैं थोड़ी घर दे कम करने वास्ते पैदा हुई हूँ। चल जावा हूँ नीचे, देख भी लवा जाके भी कोई कम करिया कि नहीं करिया, कितने ही पे है। जिमें ये कहता थीगा भी तो कोई कम ही नहीं करती थी, कितने वही पहला वाले लक्षण फड़ ले, देख दिया जाके। रसोई का गेट लग गया पिया, देखा जाके रसोई चेक कर। आता रात आली भांडे भूमे मर जा, हाँ इन्ने भांडे उरे पए ने, इन्हें महाराणी ने कोई कम ही नहीं करे अज तक। मेनू लगता सुती पई है, ये तो उही कम करता जिहड़ा मैं सोच रही थी। खा ला परौंठे, उही फिरदी थी तू तो उड्डी भी तेनू कराया कराया कम मिलूगा, बनी बनाई रोटी मिलूगी। चल कोई ना, इनू मैं पाउनी आ समार के, इहदी क्लास तां मैं लाउनी आ जाके, वी उठण दा टाइम नहीं होया हजे तक। ओ तेरी पण दे किन्ना टाइम हो गया ओए, मैडम छड्डण जाणा स्कूल च, ओ ओई मैं भी गल्लां ही मारी जांदा उत्थे बीच खड़िया। प्रवीण टाइम नहीं होया हजे उठण दा। मेरी ना तबीयत जी नहीं ठीक है गई सीगी तां करके। ना तबीयत नु तैनू की होया गा, कल तो चंगी भली सीगी। कल तो चंगी भली सी पर हुण दर्द हो जांदा ना, इक तो सिर बाला फटी जांदा स्यापा। बन ले सिर ना, पहला तो तैनू सिर बनना याद नहीं आया हैगा, हुण तू मेरे सामने सिर बनन लग गई।
ਇਹ ਚਲਿੱਤਰ ਜੇ ਨਾ ਕਿਤੇ ਹੋਰ ਕਰੀ ਜਾ ਕੇ ਮੈਂ ਸਭ ਜਾਣਦੀ ਹੈਗੀ। ਹੱਦ ਕਰ ਦਿਓ, ਜਦੋਂ ਹੁਣ ਮੇਰੀ ਸਿਹਤ ਹੀ ਨਹੀਂ ਠੀਕ ਹੈ ਕਿ ਮੈਂ ਦੱਸ ਕੀ ਕਰਾਂ, ਨਹੀਂ ਉੱਠਿਆ ਜਾਂਦਾ ਮੈਥੋਂ, ਕੀ ਕਰਾਉਣਾ ਵੈਸੇ ਮੈਥੋਂ ਉਠਾ ਕੇ ਤੁਸੀਂ ਨੇ। ਇਹ ਗੱਲਾਂ ਹੀ ਹੈ ਨਾ, ਛੱਡ ਦੇ, ਮੇਰੇ ਸਾਹਮਣੇ ਤਾਂ ਚੱਲਣੀਆਂ ਨਹੀਂ ਹੈਗੀਆਂ। ਕਰਾਉਣਾ ਕੀ ਹੈ ਮੈਥੋਂ? ਉਹ ਜਿਹੜੇ ਕੰਮ ਪਏ ਨੇ ਕਰਨ ਵਾਲੇ, ਰਸੋਈ ਚ ਭਾਂਡੇ ਪਏ ਨੇ ਮਾਂਜਣ ਵਾਲੇ, ਉਹ ਕੌਣ ਮਾਂਜੂਗਾ? ਤੈਨੂੰ ਪਤਾ ਨਹੀਂ ਹੈਗਾ ਵੀ ਮੈਂ ਜਾਣਾ ਹੈਗਾ? ਤੇ ਜਾਣਾ ਫਿਰ ਜਾ, ਜਾਂ ਫਿਰ ਰੋਟੀ ਕੌਣ ਬਣਾਊਗਾ? ਮੈਂ ਤੈਨੂੰ ਕਿਹਾ ਸੀ ਨਾ ਵੀ ਕੰਮ ਕਰਦੀ ਸਵੇਰੇ ਉੱਠ ਕੇ। ਮੈਥੋਂ ਨਹੀਂ ਬਣਦੀਆਂ ਰੋਟੀਆਂ। ਫਿਰ ਇਹ ਵੀ ਭੁੱਲ ਜਾ ਵੀ ਤੂੰ ਇਸ ਘਰ ਚ ਰਹਿ ਜਾਏਗੀ, ਠੀਕ ਹੈ ਨਾ? ਇਸ ਘਰ ਦੀਆਂ ਚਾਬੀਆਂ ਮੇਰੇ ਹੱਥ ਚ ਨੇ ਤੇ ਮੈਂ ਕਿਸੇ ਪਾਸੇ ਵੀ ਗੇੜਾ ਦੇ ਸਕਦੀ ਹਾਂ। ਮਾੜਾ ਮੋਟਾ ਨਾ ਸੋਚ ਸਮਝ ਕੇ ਬੋਲਿਆ ਕਰ, ਉੱਠ ਕੇ ਰੋਟੀ ਬਣਾ ਦੇ, ਮੈਂ ਖਾ ਕੇ ਵੀ ਜਾਣੀ ਹੈ ਤੇ ਲੈ ਕੇ ਵੀ ਜਾਣੀ ਹੈ। ਅੱਜ ਤੱਕ ਨਾ ਕੋਈ ਜੰਮਿਆ ਨਹੀਂ ਜਿਹੜਾ ਮੇਰੇ ਤੇ ਹੁਕਮ ਚਲਾਵੇ। ਤੁਰਦੀ ਬਣ, ਬਣਾ ਦਵਾ ਰੋਟੀ। ਇਹ ਤਾਂ ਨਾ ਵਹਿਮ ਤੂੰ ਦਿਮਾਗ ਚੋਂ ਕੱਢ ਦੇ, ਠੀਕ ਹੈ ਨਾ? ਆ ਬੰਨੇ ਹੱਥ ਦਿਮਾਗ ਨਾ ਖਾ। ਹਾਂ ਬਣਾ ਦਵਾ ਰੋਟੀਆਂ। ਮੈਂ ਤੈਨੂੰ ਆਖਰੀ ਵਾਰ ਕਹਿ ਰਹੀ ਹਾਂ, ਕੋਈ ਨਹੀਂ ਜਾ, ਮੇਰੀ ਹੱਥ ਦੇ ਖਾਈ ਮਾਲ ਪੁੜੇ ਤੋਂ। ਕੋਈ ਨਾ, ਫਿਰ ਆ ਜਾਣ ਦੇ ਤੇਰੇ ਬਾਪ ਨੂੰ, ਉਹਨੂੰ ਵੀ ਮੈਂ ਦੱਸੂਗੀ ਵੀ ਤੂੰ ਕੀ ਹਰਕਤਾਂ ਕਰਦੀ ਹੈਗੀ। ਦੱਸ ਦੇ ਫਿਰ। ਇੱਕ ਮਿੰਟ ਲਾਓ ਤੈਨੂੰ ਇਸ ਘਰ ਚੋਂ ਬਾਹਰ ਕੱਢ ਨੂੰ। ਇਹ ਤਾਂ ਮੈਂ ਹੀ ਸੀ ਜਿਹੜੀ ਤੈਨੂੰ ਇਸ ਘਰ ਚ ਰੱਖ ਬੈਠੀ, ਉਹ ਵੀ ਸਿਰਫ ਕੰਮ ਕਰਕੇ। ਇਹ ਤਾਂ ਟਾਈਮ ਹੀ ਦੱਸੋ, ਕੋਈ ਪਿਆਰ ਨਹੀਂ ਸੀ। ਟਾਈਮ ਹੀ ਦੱਸੋ। ਕੋਈ ਨਾ, ਫਿਰ ਦੇਖਦੇ ਆ ਵੀ ਕਿਹਦਾ ਚੰਗਾ ਹੁੰਦਾ ਕਿਹਦਾ ਮਾੜਾ ਹੁੰਦਾ। ਯਾਦ ਰੱਖੀ ਇਹ ਗੱਲ। ਦੇਖਦੇ ਸੀ, ਲੈ ਮੇਰੇ ਤੇ ਰੋਹ ਝਾੜਦੀ ਆ, ਮੈਂ ਕੀ ਲੈਣਾ? ਮੈਂ ਤਾਂ ਇੱਕ ਵਾਰੀ ਘਰੇ ਵੜਨਾ ਸੀ, ਵੜ ਗਈ। ਤੇਰੀ ਹੁਕਮ ਮੰਨੂਗੀ ਮੈਂ, ਤੁਰਦੀ ਲੱਗ। ਗੱਲਾਂ ਤਾਂ ਦੇਖ, ਨਾਲੇ ਮੈਂ ਕਿਹੜਾ ਨੌਕਰਾਂ ਨਹੀਂ ਰੱਖੀਆਂ ਇਸ ਘਰ ਦੀ ਵੀ ਇਹਨਾਂ ਨੂੰ ਬਣਾ ਬਣਾ ਕੇ ਪੂੜੇ ਖਵਾਵਾਂ। ਮੈਡਮ ਵੀ ਤਿਆਰ ਬੈਠੀ ਹੁਣ। ਓ ਮੈਡਮ ਹੋ ਗਈ ਤਿਆਰ? ਲੈ ਹੋ ਗਈ ਤਿਆਰ? ਹਾਂ ਹੋ ਗਈ ਤਿਆਰ। ਉਹ ਕਿੰਨੇ ਮੱਥੇ ਵੱਟ ਜਾ ਪਾ ਰੱਖੇ ਤੈਂ। ਮੱਥੇ ਵੱਟ ਨਾ ਪਾਵਾਂ, ਹੋਰ ਕੀ ਕਰਾਂ? ਕੀ ਹੋ ਗਿਆ? ਨਾ ਤਾਂ ਅੱਜ ਰੋਟੀ ਤਿਆਰ ਹੋਈ ਹੈਗੀ। ਹਾਂ ਜਾਣਗੀ ਮੈਂ ਭੁੱਖੀ, ਨਾਲੇ ਉੱਥੇ ਵੀ ਭੁੱਖੀ ਰਹੂੰਗੀ ਹੁਣ ਸਾਰਾ ਦਿਨ। ਉਹ ਕੁੜੀ ਕੀ ਕਰਦੀ ਹੈ? ਸੁੱਤੀ ਪਈ ਹੈ, ਕਹਿੰਦੀ ਮੇਰਾ ਸਿਰ ਦੁਖਦਾ। ਮੈਨੂੰ ਤਾਂ ਐਂ ਸੀ ਵੀ ਚੱਲ ਸਵੇਰੇ ਉੱਠ ਕੇ ਉਹ ਕੰਮ ਕਰ ਲੂਗੀ ਸਾਰਾ, ਰੋਟੀ ਰੂਟੀ ਬਣਾ ਦੂਗੀ ਮੇਰੇ ਵਾਸਤੇ। ਬਣਾਉਂਦੀ ਸੀ ਪਹਿਲਾਂ ਵੀ, ਅੱਜ ਕੀ ਹੋ ਗਿਆ ਉਹਨੂੰ? ਮੈਨੂੰ ਕੀ ਪਤਾ ਕੀ ਹੋਇਆ, ਉੱਤੋਂ ਮੈਨੂੰ ਪੁੱਠਾ ਬੋਲਦੀ ਹੈਗੀ, ਕਹਿੰਦੀ ਮੈਂ ਠੇਕਾ ਲਿਆ ਤੁਹਾਡੀ ਰੋਟੀ ਦਾ, ਆਪੇ ਬਣਾਓ ਔਰ ਖਾਓ। ਮੈਂ ਤਾਂ ਇਹਨੇ ਪਿਆਰ ਨਾਲ ਪੁੱਛਿਆ ਵੀ ਪੁੱਤ ਰੋਟੀ ਬਣਾ ਦਿੰਦੀ, ਮੈਂ ਤਾਂ ਤੇਰੇ ਆਸਰੇ ਰਹਿ ਗਈ, ਜੇ ਮੈਨੂੰ ਪਤਾ ਹੁੰਦਾ ਮੈਂ ਉੱਠ ਕੇ ਬਣਾ ਲੈਂਦੀ। ਉਹ ਮੈਂ ਕੋਈ ਬੋਲਾ ਨਹੀਂ ਸੀ, ਜਦੋਂ ਧੱਕੇ ਮਾਰ ਕੇ ਬਾਹਰ ਕੱਢਦਾ ਸੀ ਤਈ ਵਾਲੀ ਦੀ ਅੰਦਰ। ਹੁਣ ਮੈਨੂੰ ਕੀ ਪਤਾ ਸੀਗਾ? ਹੁਣ ਭੋਗ ਫਿਰ ਤੂੰ। ਮੈਂ ਤਾਂ ਫਿਰ ਵੀ ਸੋਚਿਆ ਦੀ ਵੀ ਇਸ ਘਰ ਦੀ ਕੁੜੀ ਹੈ, ਕਾਹਨੂੰ ਧੱਕੇ ਮਾਰਨੇ ਨੇ ਕੁੜੀ ਨੂੰ। ਚੱਲ ਤੂੰ ਐ ਕਰ, ਮੂਡ ਨਾ ਖਰਾਬ ਕਰ, ਚੱਲ ਉੱਥੋਂ ਮੈਂ ਟਿਫਨ ਪੈਕ ਕਰਾ ਦੂੰਗਾ ਤੈਨੂੰ। ਮੂਡ ਤਾਂ ਹੁਣ ਖਰਾਬ ਹੋਏ ਗਿਆ, ਇਹ ਤਾਂ ਸਾਰਾ ਦਿਨ ਹੀ ਰਹੂਗਾ। ਕਰਾਂਗੇ ਛੱਡ ਕੇ, ਮੈਂ ਲੇਟ ਹੋਣ ਲੱਗ ਰਹੀ ਹਾਂ। ਹੁਣ ਤਾਂ ਮੈਨੂੰ ਜਾਣੀ ਪਊਗਾ, ਸਾਰਾ ਦਿਨ ਭੁੱਖੀ ਰਹੂੰ ਉੱਥੇ। ਓਹੋ ਦਿਮਾਗ ਖਰਾਬ ਕਰਤਾ ਇਹ ਕੁੜੀ ਨੇ, ਮੈਂ ਤਾਂ ਫੋਨ ਤੇ ਪਰਸ ਵੀ ਭੁੱਲ ਗਈ। ਤੁਸੀਂ ਚੱਲੋ, ਮੈਂ ਚੱਕ ਲਿਆ। ਤੂੰ ਇੰਨਾ ਨਾ ਬੋਝ ਪਾ ਕਰ ਦਿਮਾਗ ਤੇ, ਚੱਕ ਲਿਆ ਕਦੇ, ਲੇਟ ਹੋਣ ਲੱਗ ਰਿਹਾ ਪਹਿਲੀ। ਆਜਾ ਆਜਾ ਆਜਾ, ਚਲੋ ਆਜਾ ਬਹਿ ਜਾ। ਹਾਂ ਸੱਚ, ਬੈਠਣਾ ਕਾਹਦੇ ਵਾਸਤੇ ਆ, ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆਗਾ। ਇੱਕ ਤਾਂ ਭੁੱਖਣ ਪਾਣੀ, ਹੁਣ ਸਾਰਾ ਦਿਨ ਕਿਵੇਂ ਲੰਘੂਗਾ ਮੇਰਾ? ਓਏ ਉੱਥੋਂ ਖਵਾ ਦੂੰ ਤੈਨੂੰ ਕੁਛ, ਤੈਂ ਤਾਂ ਮੇਰਾ ਹੀ ਮੂਡ ਖਰਾਬ ਕਰਤਾ। ਚੱਲ ਹਜੇ ਤਾਂ ਹੋਰ ਮੂਡ ਖਰਾਬ ਹੋਊਗਾ, ਹਜੇ ਹੋਇਆ ਕੀ ਹੈ? ਉਹ ਕੌਣ ਹੈ ਉਹ, ਕੀ ਕਹਿੰਦੇ ਉਹਨੂੰ, ਗੇਜਾ? ਮੈਂ ਜਦ ਸਵੇਰੇ ਗੇਟ ਖੋਲਿਆ ਅੰਦਰੋਂ ਨਿਕਲਿਆ ਉਹ। ਹਾਂ ਘਰੀ ਰਹੀ, ਨਿਗਰਾਨੀ ਰੱਖੀ, ਉਹ ਤਾਂ ਫੇਰ ਪੈਰ ਜਮਾਉਣ ਨੂੰ ਫਿਰਦੀ ਹੈ ਇੱਥੇ। ਅੱਛਾ ਜੀ, ਹਾਂ ਉਹਦੇ ਕਮਰੇ ਚ ਪਿਆ ਦੀ? ਹਾਂ ਮੈਨੂੰ ਦੇਖ ਕੇ ਭੱਜ ਕੇ ਬਾਹਰ ਨਿਕਲ ਗਿਆ, ਜੇ ਮੈਂ 2 ਮਿੰਟ ਲੇਟ ਹੋ ਜਾਂਦੀ ਫਿਰ ਕਿਹੜਾ ਪਤਾ ਲੱਗਣਾ ਦੀ ਵੀ ਕੀ ਹੋ ਰਿਹਾ ਕੀ ਨਹੀਂ। ਅਰ ਉਹ ਮੇਰਾ ਸਾਲਾ ਕਹਿੰਦੀ ਕਹਿੰਦਾ ਮੈਨੂੰ ਬੁਲਾਉਂਦਾ ਵੀ ਨਹੀਂ ਹੈਗਾ। ਕੀ ਕਹਿ ਸਕਦੇ ਆ ਜੀ, ਹੁਣ ਤੀਵੀਆਂ ਚੀਜ਼ ਐਸੀ ਹੁੰਦੀਆਂ ਨੇਗੀਆਂ। ਬਸ ਤੁਹਾਨੂੰ ਹੈ ਤਾਂ ਇਸ ਘਰ ਦੀ ਕੁੜੀ, ਮੈਨੂੰ ਤਾਂ ਲੱਗਦਾ ਮੈਂ ਕਹਿੰਦੀ ਚੰਗੀ ਨਹੀਂ ਲੱਗਦੀ ਹੈਗੀ। ਇਹ 2 ਮਿੰਟ ਲੱਗਦਾ ਕੱਢਣੇ ਪੈਣਗੇ ਅੱਗੇ ਜੇ ਗੁੱਜਰ ਵੀ ਮੈਂ। ਤੁਸੀਂ ਦੇਖਿਓ ਤਾਂ ਕੀ ਕਰਨਾ ਕਿ, ਮੈਂ ਤਾਂ ਪਛਤਾ ਰਹੀ ਹਾਂ ਇਹਨੂੰ ਇੱਥੇ ਰੱਖ ਕੇ। ਚੱਲੀਏ ਫਿਰ। ਚਲੋ ਚਲੋ, ਲੇਟ ਹੋ ਰਹੀਆਂ ਨੇ। ਅਰੋਦੇ ਮੈਂ ਤੈਨੂੰ ਕਿਹਾ ਰਹਿਣ ਦੇ, ਰਹਿਣ ਦੇ, ਮੈਂ ਜਾਣਦਾ ਵੀ ਕਰਤੂਤ ਨੂੰ, ਤੂੰ ਕਿਹੜਾ ਮੰਨੀ ਐ। ਚਲੋ ਕੋਈ ਨਾ ਜੀ, ਗਲਤੀ ਹੋ ਗਈ ਮੈਥੋਂ। ਓਹੋ ਕੀ ਕਰੀ ਜਾਂਦੇ ਹੋਗੇ, ਤੁਹਾਡਾ ਜਿਆਦਾ ਦਿਮਾਗ ਖਰਾਬ ਹੋ ਰਿਹਾਗਾ। ਓ ਕੀ ਕਰਾਂ ਮੈਂ ਤਾਂ ਦਿਮਾਗ ਖਰਾਬ ਕਰਤਾ ਮੇਰਾ ਦੱਸ ਕੇ, ਮੇਰਾ ਤਾਂ ਪਹਿਲੇ ਮੈਂ ਹੁਣ ਦਿਮਾਗ ਖਰਾਬ ਕਰਨ ਲੱਗ ਗਈ। ਹੋਰ ਕੀ, ਕਿਉਂ ਆ ਕੁੜੀ ਜੀ ਬਾੜੀ ਆ ਜਿੱਦੇ ਦੀ, ਮੈਂ ਨਵਾਂ ਸਨੇ ਹਾਲਾਤ ਅੱਜ ਹੁਣ ਸਟਾਰਟ ਨਹੀਂ ਹੁੰਦਾ। ਹੋਰ ਲੇਟ ਕਰਾਉਂਗੇ ਮੈਨੂੰ ਤੁਸੀਂ? ਓਏ ਖੜ ਜਾ ਹੁਣ, ਤੂੰ ਕਾਹਲੀ ਨਾ ਕਰ। ਚਲੋ ਛੇਤੀ ਬਾਪੂ ਬਣ ਕੇ ਖੜ ਗਿਆ। ਧਿਆਨ ਰੱਖੀ ਕਿਧਰੇ ਪਾਸੇ ਲੰਘਣਾ ਜਾਈ, ਹੁਣ ਤੈਨੂੰ ਦੱਸਤਾ ਮੈਂ। ਮੈਂ ਹੁਣ ਕਹਾਂ ਲੰਘੂਗਾ ਕਿਸ ਪਾਸੇ?
ਨਾਲੇ ਹੁਣ ਗੱਲ ਕਰ ਲਈ ਉਹਦੇ ਨਾਲ ਜਾ ਕੇ ਜਿਹੜੇ ਨਾਲ ਕੁੜੀ ਨਾਲ ਅੱਛਾ ਅੱਛਾ ਆ ਉਹ ਤਾਂ ਬੋਲਦੀ ਸੀ ਮੈਂ ਕਰ ਨਹੀਂ ਕਰਨਾ ਆ ਜਰਾ ਖੁਜੀ ਆ ਜਾ ਤੂੰ ਮੈਂ ਬਹੁਤ ਖੁਸ਼ ਹਾਂ ਬਟੇ ਅੱਛਾ ਉਸਤਾਦ ਹਾਂ ਤੁਹਾਡੇ ਲਈ ਕੀ ਕਰ ਸਕਦਾ ਮੈਂ ਮੇਰੇ ਲਈ ਤੂੰ ਕੀ ਕਰ ਸਕਿਆ ਨਿਓ ਕਰ ਤੂੰ ਬੋਲੀ ਪਾ ਕਰ ਮੇਰੇ ਮੈਂ ਨੱਚ ਕੇ ਦਿਖਾਉਂਗਾ ਤੈਨੂੰ ਇੱਕ ਬੋਲੀ ਪਾਵਾਂ ਇੱਕ ਗੈਂਡ ਸੀ ਪਾ ਦੀ ਠੀਕ ਆ ਬਾਰੀ ਬਰਸੀ ਖਟਣ ਗਿਆ ਸੀ ਖੜ ਕੇ ਲੈ ਤਾਂ ਕਵਾਰ ਥੋੜਾ ਡਾਕੂ ਜਿੰਦਾ ਵਾ ਥੋੜਾ ਡਾਕੂ ਜਿੰਦਾ ਵਾ ਬਾਰ ਬਾ ਬੋਲੀ ਤਰੇੜ ਹੁਣ ਕੁਛ ਉਸ ਤਰ੍ਹਾਂ ਕਦੇ ਕਦੇ ਤਾਂ ਬਾਤ ਚੱਜ ਕੀ ਕਰਦੇ ਆ ਅੱਛਾ ਮੈਂ ਤਾਂ ਬੋਲੀ ਤਰੇੜੇ ਆ ਅੱਛਾ ਸਲਾਹ ਚੱਲੀਏ ਗਰਾ ਉਹ ਨਿਊ ਬਤਾ ਕੇ ਖਾਏ ਪੀਏਗਾ ਜਾ ਆ ਤਾਂ ਮੈਨੂੰ ਗੋਲੀ ਵਾਲਾ ਬਤਾ ਬਣਾ ਦੇ ਬਣ ਜੋ ਰੋਜੇ ਗੋਲੀ ਵਾਲਾ ਬਤਾ ਉਹ ਖਾ ਲੈ ਮੈਂ ਮਾੜਾ ਮੋਟਾ ਫੁੱਲੇ ਕੀ ਲਿਖਿਆ ਦੇਖੀ ਉਸ ਟਾਈਮ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਬਸ ਸਟੈਂਡ ਮੇਰੇ ਹਾਂ ਵੀ ਮੈਨੂੰ ਪਲਾ ਦੇ ਮੈਂ ਕੋਹ ਦਾਮ ਚੜ ਰਿਹਾ ਚਲ ਆ ਜਾ ਤੇਰੇ ਵਾਲਾ ਕੰਮ ਕਰਕੇ ਲਿਉ ਚੱਲ ਮੇਰੇ ਵਾਲਾ ਕੰਮ ਗੋਲੀ ਵਾਲਾ ਨਿੰਬੂ ਨੂੰ ਪਾਉਂ ਵਿੱਚ ਹਾਂ ਨਿੰਬੂ ਵਾਲੇ ਵਿੱਚ ਕਾਲਾ ਨੂਨ ਆ ਜਾ ਗਰਾ ਪੈਪ ਵੀ ਲਵਾ ਦੂੰਗਾ ਫਿਰ ਤੋਂ ਬਾਅਦ ਲੈ ਗਰਾ ਉਹ ਬੱਟੇ ਬੰਦਾ ਹੀ ਬਹੁ ਘੈਂਟਾ ਰਹਿ ਤੂੰ ਚੱਲ ਇੰਨਾ ਕੁਛ ਤਾਂ ਬਣਾ ਕੀ ਚੱਕਰ ਹੋ ਰਿਹਾ ਇਹ ਉਹ ਗੇਜਾ ਵੀ ਕਹਿੰਦੇ ਉਹਦੇ ਕਮਰੇ 'ਚ ਵੀ ਹੈ ਉਹ ਕਹਿੰਦੀ ਸਲਾ ਵੀ ਮੈਂ ਇਹਦੇ ਮੂੰਹ ਮੱਥੇ ਵੀ ਨਹੀਂ ਲੱਗਦਾ ਹੈਗਾ ਹੈ ਮੈਂ ਪੁੱਛਦਾ ਕੁੜੀ ਜੀ ਨੂੰ ਵੀ ਕੀ ਗੜਬੜਿਆ ਰੋਟੀ ਨਹੀਂ ਪਕਾਈ ਕਹਿੰਦੇ ਅੱਜ ਹੈ ਤੈਨੂੰ ਕਾਹਦੇ ਵਾਸਤੇ ਰੱਖਿਆ ਉਹਦੇ ਘਰੇ ਰੋਟੀ ਪਾਣੀ ਵਾਸਤੇ ਤਾਂ ਰੱਖਿਆ ਹੋਰ ਕੀ ਤੂਰੇ ਝੋਟਾ ਪਾਲਣੀ ਹੈ ਪ੍ਰਵੀਨ ਨੀ ਕੁੜੀਏ ਮਰੀ ਪਈ ਆ ਸੁੱਤੀ ਪਈ ਆ ਕੁੜੀਏ ਕੀ ਗੱਲ ਬਈ ਖੜੀ ਹੋ ਜਾ ਆ ਜਾ ਬਾਪੂ ਪ੍ਰਵੀਨ ਹਾਂ ਬਾਪੂ ਕੀ ਗੱਲ ਬਈ 9 ਵੱਜ ਰਹੇ ਆ ਜੀ ਤੂੰ ਉੱਠੀ ਨਹੀਂ ਹੈਗੀ ਬਾਪੂ ਅੱਜ ਨਾ ਮੇਰੀ ਸਿਹਤ ਜੀ ਨਹੀਂ ਠੀਕ ਹੈਗੀ ਚੱਕਰ ਆਈ ਜਾਂਦੇ ਨੇ ਸਿਰ ਇੰਨਾ ਦਰਦ ਕਰ ਰਿਹਾ ਹੈਗਾ ਨਾ ਕੁਛ ਨਹੀਂ ਪਤਾ ਲੱਗ ਰਿਹਾ ਘੱਟੋ ਘੱਟ ਦੱਸ ਤਾਂ ਦਿੰਦੀ ਤੂੰ ਮੈਨੂੰ ਤੇਰੀ ਮਾਂ ਭੁੱਖਲ ਬਣੀ ਗਈ ਹੈ ਬਾਪੂ ਹੁਣ ਤੈਨੂੰ ਜਾਂ ਉਹਨੂੰ ਠਾਲ ਕੇ ਕਹਿੰਦੀ ਵੀ ਬੀਬੀ ਮੇਰੇ ਤੋਂ ਕੰਮ ਬਣਦਾ ਨਹੀਂ ਅੱਜ ਮੈਂ ਕਿਹਾ ਚੰਗਾ ਨਹੀਂ ਨਾ ਲੱਗਦਾ ਐਵੇਂ ਕਹਿਣਾ ਮੈਨੂੰ ਐ ਸੀ ਵੀ ਚੱਲ ਹੌਲੀ ਹੌਲੀ ਠੀਕ ਹੋ ਜਾਊਂਗੀ ਫਿਰ ਮੈਂ ਕਰ ਲੂੰਗੀ ਕੰਮ ਕਰ ਮੈਨੂੰ ਕੀ ਪਤਾ ਸੀ ਵੀ ਮੇਰੀ ਸਿਹਤ ਜਿਵੇਂ ਡਾਉਣ ਨਹੀਂ ਹੋ ਤੇਰੀ ਡੀਕ ਦੀ ਭੁੱਖੀ ਬੈਠੀ ਨਹੀਂ ਹੁੰਦੀ ਹੈ ਨਾ ਤੇਰੀ ਸਲਾਹ ਨਹੀਂ ਫਿਰ ਇਸ ਘਰ ਚ ਰਹਿਣ ਦੀ ਕੋਈ ਬਹਾਨੇ ਨਾ ਨਹੀਂ ਮੈਨੂੰ ਪਤਾ ਹੈ ਬਾਪੂ ਭਲਾ ਦੀ ਮੈਂ ਕਿਉਂ ਬਹਾਨੇ ਲਾਉਣੇ ਨੇਗੇ ਬੇਸ਼ੱਕ ਦੀ ਕਿਸੇ ਡਾਕਟਰ ਨੂੰ ਪੁੱਛ ਲਾ ਬਸ ਮੇਰੇ ਬੀਪੀ ਜਿਵੇਂ ਘਟਿਆ ਪਿਆਗਾ ਅਰੋ ਗੇਜਾ ਕੀ ਕਰਦਾ ਤੇਰੇ ਪਿਆ ਸੀਗਾ ਪਿਆ ਦੀ ਉਹਨੇ ਕਦੇ ਵਾਸਤੇ ਪਿਆ ਦੀ ਉਹ ਬਾਪੂ ਉਹਦੇ ਤੋਂ ਪੁੱਛ ਲੈਣਾ ਹੁਣ ਆ ਗੱਲਾਂ ਦੱਸ ਮੇਰੇ ਨਾਲ ਕਦੇ ਵਾਸਤੇ ਕਰ ਰਿਹਾ ਕੋਈ ਨਾ ਤੈਨੂੰ ਦੋਨਾਂ ਨੂੰ ਕੱਢਣਾ ਪਊਗਾ ਮੈਨੂੰ ਲੱਗਦਾ ਘਰੋਂ ਬਾਹਰ ਬਾਪੂ ਐਵੇਂ ਦੀ ਕੋਈ ਗੱਲ ਨਹੀਂ ਦੇਖ ਪਹਿਲਾਂ ਕਿਹੜਾ ਮੈਂ ਕਦੇ ਕੰਮ ਕਰ ਨਹੀਂ ਕਰਿਆ ਪਹਿਲਾਂ ਕਦੇ ਕਾ ਆਇਆ ਤੁਹਾਡੇ ਤੋਂ ਸਾਰਾ ਕੰਮ ਕਰ ਕਰਦੀ ਹੈਗੀ ਹੁਣ ਸੇ ਆਪਾਂ ਮੈਂ ਆਪ ਹੀ ਨਹੀਂ ਠੀਕ ਬੋਲਦੇ ਨੇ ਤਾਂ ਤੇਰੀ ਜਵਾਨ ਲੱਗ ਜਾਂਦੀ ਉਹਦੋਂ ਤੇਰਾ ਸਿਰ ਨਹੀਂ ਦੁਖਦਾ ਤੇਰਾ ਕੁਝ ਨਹੀਂ ਦੁਖਦਾ ਹੈਗਾ ਤੇਰੀ ਮਾਂ ਨੂੰ ਕਿਵੇਂ ਬੋਲਦੀ ਸੀ ਮੈਂ ਕੀ ਬੋਲੀ ਆ ਬਾਪੂ ਸੌ ਕੁਝ ਬੋਲੀ ਆ ਤੂੰ ਹਾਏ ਮੈਂ ਮਰ ਜਾਵਾਂ ਮੈਨੂੰ ਜਿੱਥੇ ਮਰਜੀ ਨੇਮ ਚ ਕਾਲਾ ਜੇ ਮੈਂ ਕੁਝ ਬੋਲੀ ਹੋਵਾਂ ਮੈਂ ਕੁਝ ਨਹੀਂ ਬੋਲੀ ਬਾਪੂ ਨਾ ਤੈਨੂੰ ਲੱਗਦਾ ਮੈਂ ਕੁਝ ਬੋਲੂੰਗੀ ਨਾ ਨਾ ਉਹਦੀ ਬਦੌਲਤ ਤਾਂ ਬਾਪੂ ਉਹਦੀ ਬਦੌਲਤ ਤਾਂ ਮੈਂ ਘਰੇ ਆਈ ਆ ਮੈਂ ਉਹਨੂੰ ਭਲਾਂ ਦੀ ਕਿਵੇਂ ਬੋਲ ਸਕਦੀ ਆਂਗੀ ਅੱਛਾ ਉਹ ਝੂਠ ਮਾਰਦੀ ਐ ਪੜੀ ਲਿਖੀ ਐ ਬਾਪੂ ਮੇਰੀ ਗੱਲ ਸੁਣ ਉਹ ਤਾਂ ਮੈਨੂੰ ਮਾਂ ਦਾ ਸੁੱਖ ਨਹੀਂ ਮਿਲਿਆ ਹੈਗਾ ਹੁਣ ਜੇ ਇਹ ਆਈ ਆ ਘਟੋ ਘਟੇ ਦੇ ਚ ਮੈਨੂੰ ਮਾਂ ਦਾ ਸੁੱਖ ਤਾਂ ਮਿਲ ਜੂਗਾ ਭਲਾਂ ਦੀ ਮੈਂ ਕਿਉਂ ਪੁੱਠਾ ਸਿੱਧਾ ਬੋਲੂੰਗੀ ਆਹੀ ਜਿਹੜੀਆਂ ਤੂੰ ਤਰੇਕ ਦੀਆਂ ਗੱਲਾਂ ਕਰ ਕਰਕੇ ਤਾਂ ਮੇਰਾ ਚਿੱਤ ਮੋਲ ਨਹੀਂ ਐ ਤਾਂ ਹੀ ਤਾਂ ਤੂੰ ਇੱਥੇ ਤੇ ਪਹੁੰਚ ਗਈ ਹੈ ਮੈਂ ਤੇਰੇ ਤੇ ਤਵਾਰੀ ਕਰੀ ਗਿਆ ਚੱਲ ਠੀਕ ਆ ਬਾਪੂ ਜੇ ਤੈਨੂੰ ਮੈਂ ਇੰਨੀ ਮਾੜੀ ਲੱਗਦੀ ਹੈ ਨਾ ਐ ਕਰ ਮੇਰਾ ਗਲਾ ਘੋਟ ਦੇ ਨਹੀਂ ਮੈਨੂੰ ਜ਼ਹਿਰ ਦੇ ਦੇ ਮੇਰਾ ਘੋਟ ਰੱਖਿਆ ਗਲਾ ਤਾਂ ਤੇ ਮੇਰਾ ਘੋਟ ਰੱਖਿਆ ਤੇ ਥੋੜੀ ਕਰੀਏ ਮੇਰੇ ਨਾਲ ਇਦਾਂ ਤਾਂ ਮੈਂ ਮਰੀ ਹੋ ਠੀਕ ਆਂਗੀ ਕੀ ਕਰਨਾ ਚਾਹੀਦਾ ਤੂੰ ਚੰਗੀ ਸਮਝ ਜਿਹੜੀ ਤੂੰ ਘਰੀ ਬਾੜਦੀ ਮੈਂ ਤਾਂ ਕੋਈ ਤੈਨੂੰ ਬਾੜਦਾ ਨਹੀਂ ਘਰੇ ਫਿਰ ਬਾਪੂ ਮੈਂ ਕੀ ਕਹਿੰਨੀ ਆ ਮੈਂ ਤਾਂ ਖੁਦ ਕਹਿੰਨੀ ਆ ਰੱਬ ਮੈਨੂੰ ਚੱਕ ਲਵੇ ਚੱਕ ਘਟੋ ਘਟ ਰੋਜ਼ ਰੋਜ਼ ਦੇ ਮੇਰੇ ਤਾਨੇ ਮੈਨੇ ਤਾਂ ਨਹੀਂ ਸੁਣਨੇ ਪੈਣੇ ਤੇਰੇ ਵਰਗੇ ਮਾੜੇ ਆਦਮੀ ਦਾ ਰੱਬ ਚੱਕਦਾ ਵੀ ਨਹੀਂ ਹੋ ਜਾ ਖੜੀ ਹੁਣ ਮੇਰਾ ਮੂੰਹ ਕੀ ਦੇਖ ਰਹੀ ਹੈ ਬਣਾ ਲੈ ਕੋਈ ਰੋਟੀ ਪਾਣੀ ਕੋਈ ਨਹੀਂ ਬਾਪੂ ਮੈਨੂੰ ਭੁੱਖਾ ਮਾਰੇਂਗੀ ਤੂੰ ਬਣਾ ਦਿੰਦੀ ਆ ਬਾਪੂ ਸੌ ਵਾਰੀ ਕਿਹਾ ਵੀ ਬੀਪੀ ਦੀ ਗੋਲੀ ਲੈ ਲਿਆ ਕਰ ਬੀਪੀ ਦੀ ਗੋਲੀ ਲੈ ਲਿਆ ਕਰ ਗੋਲੀਆਂ ਪਈਆਂ ਨੇ ਚੰਗੀਆਂ ਭਲੀਆਂ ਗੋਲੀ ਲੈ ਸਕਦੀ ਤੂੰ ਬਾਪੂ ਜਿਹਦੇ ਤੇ ਬੀਤਦੀ ਆ ਨਾ ਉਸੇ ਨੂੰ ਪਤਾ ਹੁੰਦਾ ਬੀਤਦੀ ਆ ਮੇਰੇ ਤੇ ਨਹੀਂ ਬੀਤੀ ਹਲੇ ਉਲਟਾ ਮੇਰੇ ਦੀ ਜੁੱਤੀਆਂ ਝਾੜ ਰਹੀ ਹੈ ਚੱਲ ਠੀਕ ਆ ਬਾਪੂ ਮੈਂ ਬਣਾਉਣੀ ਆ ਰੋਟੀ ਤੂੰ ਚੱਲ ਆਹੋ ਬਣਾਣਾ ਖੜੀ ਹੋ ਜਾ ਤੈਂ ਜੀ ਕਰ ਤਾਂ ਬੁੜੇ ਤੇ ਗਲਾ ਦੱਬਦਾ ਉਸੇ ਕਮ ਮਜਬੂਰ ਆ ਗਈ ਸੀ ਆਪਾਂ ਹੈ ਲੈ ਇਹਨੂੰ ਆਡਾ ਆਸ਼ਕੀ ਦਾ ਭੁੱਤ ਚੜੇਗਾ ਲਿਆਂਦੀ ਉਹ ਪਤਾ ਨਹੀਂ ਕਿੱਥੋਂ ਖਰੀਦ ਕੇ ਲਿਆਂਦੀ ਕਿੱਥੋਂ ਨਾ ਇਹ ਜੀ ਉਹ ਆ ਗਈ
पर ऐसे जिया घर किथे बसोंदे ने लुटक सुट के जाऊंगी अब बुढ़े दी भी अकल फेर टिकाने आऊगी हां बना के दे दूं इन्हां नूं रोटियां मैं इन्नी आ काम वाली रहन वैसे भी हो टीचर केड़े पास लगदी काम वाली तां हैगी है हां कोई गल नहीं जी मैं हुण कर रही हूं उवें करा लेणगे मैथों दो बना के इन्हां नूं लंगर ताया पर की पा दी इन्हां दे कम्म तों मुकदी नहीं है सियाप आपे बोल मुड़ के हट जूगा बुढ़ा या खसम तलवारा करी हेलो हां तलवारे ਭੈਣ ਕੀ ਲੱਕੜ ਮਾਵੇ ਤਾਂ ਪੱਤੜੇ ਜਾ ਰਹੇ ਆ ਬਸ ਨੀ ਹੋਏ ਭਾਗੇ ਤੇ ਖੋਚੀ ਦਾ ਮੇਰੇ ਨਾਲ ਓ ਕਿਆ ਨੂੰ ਉੱਡੀ ਚੋਦ ਗਾਡੀ ਨਹੀਂ ਕਹਿ ਗੋਲੀ ਵਾਲਾ ਪੱਤਾ ਪਿਆ ਕੇ ਲਿਆ ਪੱਤਰਾਂ ਦਾ ਫਿਰ ਪੱਤਰਾਂ ਦੇ ਕਿਆ ਲਾਗ ਰਿਹਾ ਮਾਵੇ ਕੀ ਬਾਤ ਆ ਅੱਛਾ ਰਾ ਕੋਈ ਬਾਤ ਨੀ ਮਾਵੇ ਆਵਾਂ ਫਿਰ ਦੇਖਾਂ ਉਸ ਨੂੰ ਵੱਡੇ ਬਾਈ ਜੀ ਨੂੰ ਮੈਂ ਤਾਂ ਵੱਡੇ ਵੱਡੇ ਸਿੱਧੇ ਕਰਦੀ ਆ ਮੁੱਠੀ ਵਿੱਚ ਕੈ ਜਾਂ ਗੇਜਾ ਗੇਜੇ ਜਾ ਹਾਂ ਹਾਂ ਚੱਲ ਆ ਮਾਮਾ ਵੀ ਕੋਈ ਬਾਤ ਨਹੀਂ ਟੈਨਸ਼ਨ ਨਾ ਲੈ ਤੋ ਜਦੋਂ ਪੈਣ ਦਾ ਹੱਥ ਨਹੀਂ ਹੋਏ ਕਰਿਆ ਕਰ ਜੇ ਲੱਗ ਗਏ ਦੋ ਚਾਰ ਲੱਤਾਂ ਨਾ ਫਿਰ ਲੋਟ ਆਵੇਗਾ ਯਾ ਠੀਕ ਹੈ ਚੰਗਾ ਹੂੰ ਕੀ ਹੋ ਗਿਆ ਤੁਹਾਡੇ ਡਾਕੂ ਬੁੱਢੀ ਚੋਦਗਾ ਗੇਜੇ ਨੇ ਕਰ ਦਿਆ ਕੰਮ ਅੱਛਾ ਆਇਆ ਉਸ ਦੀ ਕਟਾਈ ਕਰਨੀ ਪੜੇਗੀ ਚੱਲ ਫਿਰ ਚੱਲੀ ਛੇਤੀ ਫਿਰ ਮੈਂ ਕਹੂੰਗਾ ਕਾਣੂ ਆ ਚੱਕਣਾ ਤੁਹਾਡੇ ਡਾਕੂ एनर्जी रखा कर पूरी इतनी गर्मी शुक्र है हूं माड़ा जा बदल होया ता सांझ आया नहीं भूल दी तेन फिर हूं जी नहीं लगता मैं दस की कर सकती हाँ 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 पूरे तो सैटिंग वधिया होगी तू तो ही है बुजड़ जा अकल उकल तो है नहीं बस दो मिठिया मार लेनिया इन्हें च मेरिया गल्ला चा जाता हाँ तू यार एक पंगा हो गया तेरी कुड़ी आ गई वापस एक तो ना तू तो हो रे गल्ला करी जाएगा मैं कि मैं उन्हें घरों कढ़ दूंगी मैनू तो फ्री दी नौकरानी मिल रही थी कम करने वास्ते मैं क्यों कढ़ दी मेरी तो ऐश होगी हजे तो कम कुम कर दी नहीं चल मैं आपे ला लूंगी ये तो मेरे कहने च हैगा जे वह नहीं हैगी चल तू वह गल्ला छड तेरा जी नहीं लगता ना फिर मेरी गल सुन हाँ हाँ यार पहला सुन लिया कर तू ऐ कर तू मेरे लवे आ जा तेनू कादी सोच है मैं बैठी हाँ ना मूरे तू चुप करके ना मेरे को आ जा ते ऐ करी पुराने जे कपड़े पा के आई जमी सिद्धरा जा लगे जी च तू हाँ तू चुप करके आ जा अगे मैं जा ते मेरा कम जाने मैं आपे सांभ लूंगी सारा कुछ ऐ पता लगे भी तू रे आ गया चल ठीक है चंगा हूं मैं जानी हाँ घरे वो कितने आया मैनू लैना मैं बस से जाना पेगा बस आने वाली है ठीक है चंगा बालिया गल कर हूँ तैयारी कर लो रे आने की चंगा ठीक है जी तो मैं तेरा आपे लवा दू तू आता सही चल बस भी आ गई की हाल है ले बैठा मैं तो नजारे लेना आ गई तेरी पढ़ाई आ गई
ਬਾਜਰੀ ਸੀ ਨਾਲ ਲਾਗ ਰਿਹਾ ਆ ਗਈ ਤੇਰੀ ਭਰਜਾਈ ਨਾ ਆਈ ਆਈ ਕਰੇ ਤੂੰ ਸ਼ਰਮ ਨਹੀਂ ਖੜ ਜਾ ਖੜ ਜਾ ਮੈਂ ਫੇਰ ਕਰਦਾ ਗੱਲ ਫੋਨ ਪੈ ਲਾਗ ਰਿਹਾ ਮੈਂ ਖੜ ਜਾ ਯਾਰ ਮੈਂ ਫੇਰ ਕਰਦਾ ਗੱਲ ਤੇਰੀ ਭਰਜਾਈ ਆ ਗਈ ਚਾਹ ਲੈ ਆ ਭਰਜਾਈ ਕਾ ਭਰਜਾਈ ਲੱਗੂ ਤੇਰੀ ਮੈਂ तेरी पल पल की खबर रखू मैं पढ़िया नहीं था मैं हूं पैक गलती कर गई प्या तो है बापू मामा मैं नी दर पैंदा है तेरा कोई पता नहीं कदों घोड़ा नपदे बदूत गोली घोड़ा तो नपूंगा मैं तेरे बार के बहुत सीधे करे मैं मुट्ठी खींच के तू सुधर रही है यार क्यों इसकी शर्म कर ले सियाना चुप कर जा मां मेरी माता जी मैं तेरी मां नहीं मैं माता लग गया तेरी माता या ओए लग गया तेरा या इने काम करा बैठा इने कर रखा सारा काम करा काम करा शर्म तो तै तार रखी दी मैंने कह रही शर्म सारी ओ चुप कर जा मेरी बात सुन ले इठी दा होदू देख ले जे मेनू मिल गया उसने पड़या होया जे उसने बुलांदा देख गया फिर मैं हुन चल हुन बोले भी ना कराऊं दे ना बुलाना नहीं सुन तेनु कह दिया जे तू फिर चल ठीक है फिर मैं बरांडे च बैठ जा करूंगा उनू अंदर पा दे मर्जी बैठो उसनु सुनान बोलना ते कठा मर्जी करे जमी बोलना चंगा तन्ने ओए दा पे बल्दी चक जे भाई यार तेल अपने अग्ग का नाले और गलती तो तेरे में सुधरता तो हो नहीं रहने छोड़ तू साडे घर ना आ कर जा तभी आप दे कर निकल जाएगा या फिर इसका मैं बंदा मैं जो कोर फिरता हूं ई बिना इनू कुछ कह दी क्यों मेरी गैंग का बंदा आया ई विच का देंगे मुट्ठी मींच के मैं डाकू ते चेला हां और फिरता मैं चौड़ में कदे फिर मैं असि पागल आ है तू पागल है बहन जो बुज्जे मामा यार तेरा भांजा लगदा मैं भी बन जाएगा अपने सारे न्यू कह गेजा बुज्ज कह तेनु बहन जो पिंड में मामा खाली हाथ आई जो मर्जी आ जी फड़ रहा कपड़े मेरे सले आए लगते ने जिम्मे हाथी दे झुल पाया हों की करिए हले पैसे पाने की खातर 100-100 पापड़ बेलने पैंदे ने घर तो मेरे लिए मैडम ने इतनी दस्या दी कहनी पहली बीवी मुड़ के दूजा घर अपने आप में मैं तो शर्म जी आई जाती है चल देखते हैं जाके की बनता आही घर आए हाय ओए आता रंग लग्या पाया किन्ना सोहना घर ओए आता रब ने सुन ली ये तो वो गल होगी नाले दो नाले चौपड़ियाँ कोई यह घर सला मैं कहीं देखे नहीं चल हूँ तो इतने नज़ारे लवेंगे वो एक गल तो हैगी सारा डंग भी इतने टप्पया करूँ मैं नहीं जाता हूँ इतों चल अंदर किधर है खोजी तो नहीं है क्या कोई तो हो रहा होगा खोजा कोई ओ कौन है तू मैंने बुलाया फोन करके किने बुलाया तेन मैं भी पता फोन करके बुलाया मैं बता यार किने बुलाया तू चल बाहर चल चल तो कि आया तू कौन तू कौन मैं घर का मालिक हाँ मैनू नहीं पता मैं तो फोन करके बुलाया मैं इतनी रहूंगा बुलाया की है तेन मैं फोन कर सुन मैं नहीं हां ये मेरा भाई है हां भाई है हां जी ਪਹਿਲਾਂ ਤਾਂ ਕਦੇ ਦੱਸਿਆ ਨਹੀਂ ਹੈਗਾ ਮੇਰਾ ਭਾਈ ਵੀ ਹੈ ਇਹ ਤਾਂ ਵਿਚਾਰਾ ਹੀ ਸਿੱਧਰਾ ਜਾਏਗਾ ਕਦੇ ਕਦਾ ਹੀ ਘਰੇ ਵੜਦਾ ਦੀਗਾ ਹੁਣ ਤੁਹਾਨੂੰ ਮੈਂ ਕੀ ਦੱਸਦੀ ਤੁਸੀਂ ਕਹਿੰਦੇ ਵੀ ਤੇਰਾ ਜਮੀ ਸਰਿਆ ਪਿਆਗਾ ਮੈਨੂੰ ਕਹੀ ਜਾਂਦਾ ਕਹਿੰਦਾ ਕੌਣ ਤੂੰ ਕਹਿੰਦਾ ਭੱਜ ਇੱਥੋਂ ਹੁਣ ਕੀ ਕਰੇ
ਇਹਨੇ ਮੈਨੂੰ ਫੋਨ ਕਰਿਆ ਸੀਗਾ ਕਹਿੰਦਾ ਭੈਣੇ ਹੁਰੇ ਮੇਰਾ ਕੋਈ ਸਹਾਰਾ ਨਹੀਂ ਹੈਗਾ ਚੱਲ ਮੈਂ ਹੁੰਦੀ ਸੀ ਇਹਨੂੰ ਸਹਾਰਾ ਸੀਗਾ ਹੁਣ ਉੱਥੇ ਕੋਈ ਸਹਾਰਾ ਨਹੀਂ ਇਹਨੂੰ ਵਿਚਾਰੇ ਨੂੰ ਕੋਈ ਰੋਟੀ ਰੁਟੀ ਵੀ ਨਹੀਂ ਦਿੰਦਾ ਹੈਗਾ ਕਿਸੇ ਤੋਂ ਫੋਨ ਕਰਾਇਆ ਸੀ ਇਹਨੇ ਹਾਂ ਕਿਸੇ ਤੋਂ ਫੋਨ ਲੈ ਕੇ ਆਪ ਇਹ ਕਰਿਆ ਸੀ ਕਿਉਂ ਮੇਰਾ ਦਿਮਾਗ ਖਰਾਬ ਕਰੀ ਜਾਂਦੇ ਹੋ ਤੁਸੀਂ ਇਹਨੇ ਗੱਲ ਕਰੀ ਸੀ ਕਹਿੰਦਾ ਭੈਣੇ ਵੀ ਹੁਣ ਦੱਸ ਮੈਂ ਕਿਵੇਂ ਕਰਾਂ ਉਦੋਂ ਮੈਂ ਹੀ ਕਹਿਤਾ ਸੀਗਾ ਮਾਣ ਜਾ ਕਰਕੇ ਵੀ ਚੱਲ ਤੁਸੀਂ ਕਿਹੜਾ ਕੁਛ ਬੋਲੋਗੇ ਮੈਨੂੰ ਉਰੇ ਬੁਲਾ ਲਿਆ ਵੀ ਚੱਲ ਤੂਰੇ ਰਹੀ ਜਾਈ ਵਿਚਾਰਾ ਦੋ ਰੋਟੀਆਂ ਖਾਈ ਜਾਊਗਾ ਹਾਂਜੀ ਮੈਂ ਤਾਂ ਇਹੀ ਸੋਚਿਆ ਜੀ ਬਾਕੀ ਤੁਸੀਂ ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾਗਾ ਉਰੇ ਕੀ ਕਰਾਵੇਂਗੀ ਦੇ ਦੋ ਬਸ ਫੇਰ ਠੀਕ ਹੈ ਤੁਸੀਂ ਕਰ ਲਓ ਆਪਦੀ ਮਰਜ਼ੀ ਹੈ ਜਿਵੇਂ ਮੇਰਾ ਵੀ ਜੀ ਲੱਗਿਆ ਰਹੂਗਾ ਚੱਲ ਮਰਜ਼ੀ ਹੈ ਤੇਰੀ ਫੇਰ ਮੈਂ ਕਿਹੜਾ ਤੇਥੋਂ ਬਾਹਰ ਆ ਮੈਂ ਤਾਂ ਹੀ ਮਾਣ ਨਾਲ ਇਹਨੂੰ ਉਰੇ ਬੁਲਾ ਲਿਆ ਚੱਲ ਲੈ ਚੱਲ ਫੇਰ ਅੰਦਰ ਪੈ ਜਾ ਪਾਣੀ ਆਹ ਜਾ ਵੀਰੇ ਅੰਦਰ ਆ ਜਾ ਕੋਈ ਕੀ ਗੱਲ ਹੈ ਮੈਂ ਨਾ ਕਦੇ ਗੱਲ ਨਹੀਂ ਕਰੀ ਇਹਨੇ ਵੀ ਮੇਰਾ ਭਾਈ ਹੈ ਅੱਜ ਭਾਈ ਬਣਾ ਕੇ ਖੜ ਗਈ ਦਵਾਰਾ ਸੇ ਕੋਈ ਦਾਲ ਚ ਕਾਲਾ ਲੱਗਦਾ ਪਹੁੰਚ ਗਿਆ ਫਿਰ ਹੈ ਮੈਂ ਹੋਰ ਪਹੁੰਚ ਨਹੀਂ ਦੀ ਨਾ ਰੌਲਾ ਕਾਦਾ ਪਾ ਰੱਖਿਆ ਦੀ ਪਕਾਈ ਤਾਂ ਨਹੀਂ ਮਾਰੀ ਉੱਥੇ ਕੋਈ ਉਹ ਪਕਾਈ ਕੀ ਗੱਲ ਮਾਰਨੀ ਆ ਹੁਣ ਉਹਨੂੰ ਸਾਰਾ ਕੁਝ ਪਤਾ ਥੋੜਾ ਲੱਗਣਾ ਦੀ ਉਹਦਾ ਮੈਂ ਜਾਣ ਕੇ ਕਰਦਾ ਸੀਗਾ ਅੱਛਾ ਤੈਨੂੰ ਪਤਾ ਚੱਲ ਮੈਨੂੰ ਤਾਂ ਪਤਾ ਹੀ ਦੀ ਵੀ ਮੈਥੋਂ ਬਾਹਰ ਤਾਂ ਉਹ ਹੈ ਨਹੀਂ ਮੰਨ ਤਾਂ ਜਾਊ ਗਈ ਤਾਂ ਇਹਨੂੰ ਮਾੜੀ ਮੁੱਟੀਆਂ ਮਿੱਠੀਆਂ ਮਾਰ ਕੇ ਰੱਖਦੀਆਂ ਇਹਦੇ ਨਾਲ ਨਾ ਠੀਕ ਹਾਂ ਇਹ ਤਾਂ ਬੁੱਜੜ ਜੀ ਆ ਦੋ ਦਿਨਾਂ ਨੂੰ ਸਭ ਭੁੱਲ ਜੂਗਾ ਵੀ ਹਾਂ ਉਰੇ ਕੋਈ ਆਇਆ ਹੋਇਆ ਵੀ ਹੈਗਾ ਉਹ ਤਾਂ ਦੇਖਣ ਨੂੰ ਇਹ ਲੱਗਦਾ ਵੈਸੇ ਘਰ ਘੁਰ ਵਧੀਆ ਹਾਂ ਮੈਂ ਤਾਂ ਆਪ ਤਾਂ ਹੀ ਟਿਕੀ ਬੈਠੀ ਆ ਵੀ ਵਧੀਆ ਚੱਲ ਇਹਦਾ ਦਿਮਾਗ ਦਿਮੂਗ ਨਹੀਂ ਕੰਮ ਕਰਦਾ ਇੱਕ ਕੁੜਖਣ ਆ ਰਹੀ ਆ ਇਹਦੀ ਸੋਚ ਲੱਗੀ ਪਈ ਆ ਮੈਨੂੰ ਤਾਂ ਅੱਛਾ ਵੀ ਕਿਤੇ ਇਹਨੂੰ ਨਾ ਪਤਾ ਲੱਗ ਜੇ ਕੁਛ ਆ ਉਹ ਤਾਂ ਨਹੀਂ ਸੋਚਦਾ ਹੈਗਾ ਬਸ ਆ ਕੁੜੀ ਦੀ ਸੋਚ ਆ ਮੈਨੂੰ ਤਾਂ ਕੁੜੀ ਚੁਸਤ ਆ ਹਾਂ ਬਥੇਰੀ ਚਲਾਕ ਆ ਕੁੜੀ ਕੋਈ ਗੱਲ ਨਹੀਂ ਮੈਂ ਨਹੀਂ ਪਤਾ ਲੱਗਣ ਦਿੰਦਾ ਮੈਂ ਉਹ ਤੋਂ ਵੀ ਚਲਾਕ ਬਸ ਠੀਕ ਹੈ ਮੈਂ ਤੈਨੂੰ ਇਹੀ ਸਮਝਾਉਣੀ ਆ ਕਿ ਮੜੀ ਚਲਾਕੀ ਨਾ ਰਹੀ ਕਿਤੇ ਗੱਲ ਕੁਛ ਕਰੇ ਤੇ ਨਿਕਲ ਕੁਛ ਜਾਵੇ ਮਹਾ ਜਮੇ ਨਹੀਂ ਤੂੰ ਦੇਖੀ ਤਾਂ ਸੀ ਇਹਨਾਂ ਦਾ ਕੋਈ ਪਿੰਕ ਨਹੀਂ ਪੈਣੀ ਹੈਗੀ ਚੱਲ ਤਾਂ ਹੀ ਤਾਂ ਮੈਂ ਤੈਨੂੰ ਉਰੇ ਬੁਲਾ ਲਿਆ ਵੀ ਐਂ ਤਾਂ ਤੇਰੇ ਚ ਦਿਮਾਗ ਹੈਗਾ ਚੱਲ ਦੇਖਣ ਨੂੰ ਤਾਂ ਜੋ ਮਰਜ਼ੀ ਹੈ ਪਰ ਠੀਕ ਹੈ ਵਧੀਆ ਤਾਂ ਹੀ ਤਾਂ ਮੇਰਾ ਜੀ ਨਹੀਂ ਲੱਗਿਆ ਤੇਰੇ ਬਿਨਾ ਤਾਂ ਹੀ ਤੈਨੂੰ ਬੁਲਾ ਲਿਆ ਮੇਰਾ ਕਿਹੜਾ ਜੀ ਲੱਗਿਆ ਤਾਂ ਹੀ ਤਾਂ ਮੈਂ ਤੈਨੂੰ ਕਿਹਾ ਦੀ ਮਾਂ ਮੇਰਾ ਵੀ ਗੱਲ ਕਰਵਾਉਣ ਜਿਵੇਂ ਨਾ ਮੇਨੇ ਜੀ ਕਿਵੇਂ ਦਿੰਦਾ ਸੀ ਮੈਨੂੰ ਫੋਨ ਤੇ ਵੀ ਹਾਂ ਤੂੰ ਜੀ ਲਾ ਲਿਆ ਜਾ ਕੇ ਹੁਣ ਤੈਨੂੰ ਪਤਾ ਹੀ ਹੈ ਵੀ ਮੈਂ ਕਿਵੇਂ ਆਈ ਆ ਉਰੇ ਯਾਰ ਇਸ ਗੱਲ ਦਾ ਤੈਨੂੰ ਵੀ ਪਤਾ ਹੁਣ ਇਕੱਲੇ ਬੰਦੇ ਦਿਮਾਗ 'ਚ 100 ਕੁਸ ਹੁੰਦਾ ਹੁਣ ਮੈਂ ਗੁੱਸਾ ਵੀ ਤਾਂ ਤੇਰੇ ਨਾਲ ਕੱਢਣਾ ਹੋਰ ਦੱਸ ਮੈਂ ਕਿਹਦੇ ਨਾਲ ਕੱਢਣਾ ਅੱਛਾ ਜੀ ਉਹਦਾ ਹੁਣ ਲੜਾਈ ਵਾਲੇ ਗੱਲਾਂ ਲੱਗ ਜਾਂਦੀਆਂ ਕਰਨਾ ਫਿਰ ਹੋਰ ਕੀ ਕਰਾਂ ਪਹਿਲਾਂ ਲੜਾਈ ਪਾਉਂਦਾ ਕੌਣ ਹੈ ਬਾਅਦ 'ਚ ਫਿਰ ਮੈਥੋਂ ਵੀ ਬੋਲਿਆ ਜਾਂਦਾ ਚੱਲ ਬੋਲਿਆ ਜਾਂਦਾ ਫਿਰ ਮੈਂ ਕਿਹੜਾ ਚੱਲ ਤੂੰ ਐਂ ਦੱਸ ਚਾਹ ਲਿਆਵਾਂ ਚਾਹ ਪੀ ਪੀਣੀਆਂ ਤੂੰ ਠੰਡਾ ਠੰਡਾ ਲੈ ਕੇ ਆ ਠੰਡਾ ਠੰਡਾ ਤਾਂ ਪੀ ਜਾਊ ਕੀ ਹਾਲ ਨੇ ਦੋਸਤੋ ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ ਸਭ ਤੋਂ ਪਹਿਲਾਂ ਆਪਣੀ ਕੰਟੀਵ ਟੀਮ ਵੱਲੋਂ ਸਾਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਦੋਸਤੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜਿਹੜੇ ਵੀਰ ਆਪਾਂ ਨੂੰ ਕਮੈਂਟਾਂ 'ਚ ਮਾਣ ਵਰਤਦੇ ਨੇ ਸੁਖਦੀਪ ਸਿੰਘ ਕੁਲਵੰਤ ਕੌਰ ਸ਼ੇਰਪੁਰ ਕਲਾਂ ਹਰਮਨ ਰਣਜੀਤ ਕੌਰ ਸੋਈ ਬਰਨਾਲਾ ਰੋਹਿਤ ਗਰਗ ਹਰਵੀਰ ਕੌਰ ਬਲਕਾਰ ਸਿੰਘ ਜਸ਼ਨ ਨਿੱਕਾ ਰਾਮ ਪੇਂਟਰ ਕੁਲਜੀਤ ਐਚ ਕੇ ਮਨਵੀਰ ਸਿੰਘ ਗੁਰਮੇਰ ਸਿੰਘ ਪਰਮਜੀਤ ਕੌਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਅਤੇ ਦੋਸਤੋ ਜੇ ਤੁਸੀਂ ਵੀ ਆਪਣਾ ਨਾਮ ਬੁਲਾਉਣਾ ਚਾਹੁੰਦੇ ਹੋ ਤਾਂ ਪਹਿਲੇ 15 ਮਿੰਟ ਜ਼ਰੂਰ ਕਰਿਆ ਕਰੋ ਅਸੀਂ ਬਹੁਤ ਖੁਸ਼ ਹਾਂ ਕਿ ਤੁਸੀਂ ਆਪਣੀ ਹਰੇਕ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ ਹੈ ਨਾ ਅਤੇ ਵੀਡੀਓ ਤੁਹਾਨੂੰ ਜੇ ਵਧੀਆ ਲੱਗਦੀ ਹੈ ਤੁਹਾਨੂੰ ਸ਼ੇਅਰ ਵੀ ਕਰਦਿਆ ਕਰੋ ਆਪਣੇ ਯਾਰਾਂ ਦੋਸਤਾਂ ਕੋਲ ਸਬਸਕ੍ਰਾਈਬ ਵੀ ਕਰਾਓ ਅਤੇ ਤੁਹਾਡੇ ਪਿਆਰ ਦੀ ਸਾਨੂੰ ਬਹੁਤ ਲੋੜ ਹੈ ਜੇ ਤੁਸੀਂ ਇੱਦਾਂ ਹੀ ਸਾਥ ਦਿੰਦੇ ਰਹੋਗੇ ਤਾਂ ਤੁਹਾਡੇ ਲਈ ਅਸੀਂ ਬਹੁਤ ਜ਼ਿਆਦਾ ਪਾਠ ਲੈ ਕੇ ਆਵਾਂਗੇ ਧੰਨਵਾਦ ਬਹੁਤ ਬਹੁਤ